ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਲਵਿੰਦਰ ਦੀ ਰਸੋਈ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਇੱਕ ਹੋਮਮੇਡ ਰੈਮਡੀ ਤਿਆਰ ਕਰਾਂਗੇ ਜੋ ਕਿ ਸੁੱਕੇ ਨਾਰੀਅਲ ਤੋਂ ਅਸੀਂ ਤਿਆਰ ਕਰਨੀ ਹੈ। ਸਰਦੀ ਦੇ ਵਿੱਚ ਹੋਣ ਵਾਲੇ ਰੋਗਾਂ ਤੋਂ ਸਾਨੂੰ ਛੁਟਕਾਰਾ ਮਿਲੇਗਾ, ਜਿਸ ਤਰ੍ਹਾਂ ਪੁਰਾਣਾ ਜ਼ੁਕਾਮ, ਖਾਂਸੀ, ਛਿੱਕਾਂ, ਮਾਈਗ੍ਰੇਨ, ਅੱਧੇ ਸਿਰ ਦਾ ਦਰਦ, ਨੀਂਦ ਨਾ ਆਉਣਾ, ਅੱਖਾਂ ਦੀ ਕਮਜ਼ੋਰੀ ਵਾਸਤੇ ਤੇ ਇਹ ਇੱਕ ਰਾਮਬਾਨ ਰੈਮਡੀ ਬਣੇਗੀ। ਇਸ ਰੈਮਡੀ ਨੂੰ ਬਣਾਉਣ ਵਾਸਤੇ ਅਸੀਂ ਕੁਝ ਇਨਗਰੀਡੀਐਂਟਸ ਲਏ ਨੇ, ਉਹਨਾਂ ਨੂੰ ਅਸੀਂ ਇੱਕ ਵਾਰੀ ਦੇਖ ਲੈਂਦੇ ਆ। ਅਸੀਂ ਲਿਆ ਸੁੱਕਾ ਨਾਰੀਅਲ, ਜਿਹਨੂੰ ਕਿ ਸੁੱਕਾ ਖੋਪਾ ਵੀ ਕਹਿੰਦੇ ਨੇ, ਬਦਾਮ, ਕਾਜੂ, ਮਗਜ਼, ਤਿਲ ਤੇ ਖਸਖਸ ਲਈਏ, ਸੌਂਫ ਲਈਏ ਤੇ ਕਾਲੀਆਂ ਮਿਰਚਾਂ ਲਈਆਂ ਨੇ। ਇਸ ਖੋਪੇ ਨੂੰ ਅਸੀਂ ਇਸ ਤਰ੍ਹਾਂ ਦਾ ਕੱਟ ਲਗਾ ਕੇ ਤੇ ਇਸ ਤਰ੍ਹਾਂ ਦਾ ਅਸੀਂ ਇਹਦਾ ਇੱਕ ਹੋਲ ਕਰ ਲਾਂਗੇ ਵਿੱਚ, ਇਸ ਤਰ੍ਹਾਂ ਦਾ। ਅਸੀਂ ਢੱਕਣ ਨਹੀਂ ਖਰਾਬ ਕਰਾਂਗੇ, ਅਸੀਂ ਇਹਨੂੰ ਵੀ ਰੱਖਾਂਗੇ। ਫਿਰ ਜਦੋਂ ਅਸੀਂ ਸਾਰੀ ਚੀਜ਼ਾਂ ਵਿੱਚ ਇਹਦੇ ਪਾ ਦਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਇਸ ਤਰ੍ਹਾਂ ਫਿਰ ਹਟ ਕੇ ਸੀਲ ਕਰਾਂਗੇ। ਅੱਧਾ ਚਮਚ ਅਸੀਂ ਲਈਆਂ ਸਨ ਕਾਲੀਆਂ ਮਿਰਚਾਂ, ਅਸੀਂ ਉਹ ਵਿੱਚ ਪਾ ਦਿੰਨੇ ਆ। ਖਸਖਸ ਪਾ ਦਿਆਂਗੇ, 2 ਚਮਚ ਪਹਿਲਾਂ ਪਾਵਾਂਗੇ। ਬਦਾਮ ਪਾ ਦਿਆਂਗੇ, ਜਿੰਨਾ ਸਮਾਨ ਸਾਡਾ ਵਿੱਚ ਆਏਗਾ ਅਸੀਂ ਉਹਨਾਂ ਪਾਵਾਂਗੇ। ਕਾਜੂ ਪਾ ਦਿੰਨੇ ਆ ਤੇ ਨਾਲ ਅਸੀਂ ਮਗਜ਼ ਪਾ ਦਿੰਨੇ ਆ। ਤੇਲ ਪਾ ਦਿੰਨੇ ਆ ਵਿੱਚ, ਸੌਂਫ ਪਾ ਦਿੰਨੇ ਆ ਤੇ ਜਿਹੜਾ ਹੋਲ ਕੀਤਾ ਸੀ ਢੱਕਣ, ਉਹ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਲਗਾ ਦੇਵਾਂਗੇ। ਇਹਦੇ ਉੱਪਰ ਅਸੀਂ ਲਗਾ ਦੇਵਾਂਗੇ ਗਿੱਲਾ ਆਟਾ, ਇਸ ਤਰ੍ਹਾਂ। ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ, ਜੇ ਅਸੀਂ ਇਹਨੂੰ ਦੁੱਧ ਵਿੱਚ ਪਕਾਣਾ ਹੈ, ਜੇ ਕਈ ਵਾਰੀ ਖੋਪਾ ਹਿੱਲ ਜੇ ਤੇ ਦੁੱਧ ਅੰਦਰ ਜਾ ਸਕਦਾ, ਇਸ ਕਰਕੇ ਅਸੀਂ ਇਹਨੂੰ ਸੀਲ ਕਰ ਦਿਆਂਗੇ ਉੱਪਰ ਤੋਂ। ਇਸ ਤਰ੍ਹਾਂ ਅਸੀਂ ਉੱਪਰ ਲਗਾ ਦਿੱਤਾ ਆਟਾ, ਤਾਂ ਜੋ ਦੁੱਧ ਬਿਲਕੁਲ ਵੀ ਅੰਦਰ ਨਾ ਜਾਏ। 1 ਕਿਲੋ ਅਸੀਂ ਗਾਂ ਦਾ ਦੁੱਧ ਲਿਆਏ, ਜਿਹਨੂੰ ਅਸੀਂ ਉਬਲਣ ਵਾਸਤੇ ਰੱਖ ਦਿੱਤਾ ਹੈ। ਤੇ ਜਿਹੜਾ ਅਸੀਂ ਸਾਰਾ ਸਮਾਨ ਇੱਕ ਖੋਪੇ ਦੇ ਵਿੱਚ ਭਰਿਆ ਹੈ, ਅਸੀਂ ਉਹਨੂੰ ਦੁੱਧ ਵਿੱਚ ਰੱਖ ਦਿੰਨੇ ਆ। ਪਹਿਲਾਂ ਤੇ ਅਸੀਂ ਇਹਨੂੰ ਹਾਈ ਫਲੇਮ ਤੇ ਗਰਮ ਕਰਨਾ ਹੈ। ਜਦੋਂ ਦੁੱਧ ਨੂੰ ਉਬਾਲ ਆਉਣ ਵਾਲਾ ਹੋ ਗਿਆ, ਫਿਰ ਅਸੀਂ ਇਹਨੂੰ ਲੋ ਫਲੇਮ ਤੇ ਕਰ ਦੇਣਾ ਹੈ, ਤਾਂ ਜੀ ਇਹ ਆਰਾਮ ਨਾਲ ਹੌਲੀ ਹੌਲੀ ਪੱਕਦਾ ਰਹੇ। ਨਾਲ ਦੀ ਨਾਲ ਅਸੀਂ ਇਸ ਤਰ੍ਹਾਂ ਚਮਚ ਨਾਲ ਹਿਲਾਵਾਂਗੇ, ਤਾਂ ਜੋ ਇਹਦਾ ਪੂਰਾ ਉਬਾਲਾ ਨਾ ਆਏ। ਦੁੱਧ ਨੂੰ ਅਸੀਂ ਇਸੇ ਤਰ੍ਹਾਂ ਹਿਲਾ ਕੇ ਤੇ ਪਕਾ ਲਿਆ। ਤੇ ਦੁੱਧ ਵੇਖੋ ਬਿਲਕੁਲ ਹੀ ਖੋਏ ਦੀ ਫੋਮ ਵਿੱਚ ਆ ਗਿਆ, ਜਿਸ ਤਰ੍ਹਾਂ ਬਿਲਕੁਲ ਗਾੜਾ ਹੋ ਗਿਆ। ਜੇ ਦੁੱਧ ਥੋੜਾ ਜਿਹਾ ਹੋਰ ਘੱਟ ਹੋ ਗਿਆ, ਫਿਰ ਅਸੀਂ ਇਸ ਖੋਪੇ ਨੂੰ ਬਾਹਰ ਕੱਢ ਲਾਂਗੇ। ਜੇ ਤੁਸੀਂ ਮੇਰਾ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਤੁਸੀਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ 1 ਕਿਲੋ ਦੁੱਧ ਪਾਇਆ ਸੀ ਤੇ ਅਸੀਂ ਲੋ ਫਲੇਮ ਦੇ ਉੱਤੇ ਹੀ ਇਹਨੂੰ ਸਾਰੇ ਦੁੱਧ ਨੂੰ ਸੁਕਾਇਆ ਹੈ। ਵੇਖੋ ਹੁਣ ਤੁਹਾਡਾ ਦੁੱਧ ਸੀ ਸਾਡਾ, ਉਹ ਖੋਏ ਵਾਂਗੂ ਬਿਲਕੁਲ ਗਾੜਾ ਹੋ ਗਿਆ ਹੈ। ਤੇ ਅਸੀਂ ਹੁਣ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਜਿਹੜਾ ਸਾਡਾ ਖੋਪਾ ਹੈ ਤੇ ਅਸੀਂ ਇਹਨੂੰ ਬਾਹਰ ਕੱਢ ਲੈਨੇ ਆ। ਨਾਰੀਅਲ ਦੇ ਗੋਲੇ ਨੂੰ ਅਸੀਂ ਦੁੱਧ ਵਿੱਚੋਂ ਕੱਢ ਲਿਆ ਹੈ ਤੇ ਇੱਕ ਕੱਪੜੇ ਦੇ ਨਾਲ ਅਸੀਂ ਇਹਨੂੰ ਸਾਫ਼ ਕਰ ਲਿਆ ਹੈ। ਤੇ ਵੇਖੋ ਕਿਤੇ ਵੀ ਥੱਲੇ ਨਹੀਂ ਲੱਗਾ। ਤੇ ਜਿਹੜਾ ਅਸੀਂ ਹੁਣ ਜਿਹੜਾ ਹੋਲ ਕੀਤਾ ਸੀ, ਉਹਨੂੰ ਖੋਲ ਕੇ ਤੇ ਜਿਹੜਾ ਅਸੀਂ ਉੱਪਰ ਆਟਾ ਲਗਾਇਆ ਸੀ, ਅਸੀਂ ਉਹਨੂੰ ਵੀ ਚਾਕੂ ਦੇ ਨਾਲ ਉਤਾਰ ਲਿਆ ਹੈ। ਤੇ ਇਸ ਹੋਲ ਦੇ ਵਿੱਚੋਂ ਅਸੀਂ ਸਾਰਾ ਸਮਾਨ ਹੁਣ ਬਾਹਰ ਕੱਢ ਲੈਂਦੇ ਆ। ਵੇਖੋ ਸਾਰਾ ਸਮਾਨ ਕਿੰਨਾ ਸੋਹਣਾ ਫੁੱਲ ਗਿਆ ਹੈ। ਤੇ ਇਸ ਸਮਾਨ ਨੂੰ ਅਸੀਂ ਠੰਡਾ ਕਰ ਲੈਂਦੇ ਆ। ਜਿਹੜਾ ਸੁੱਕਾ ਨਾਰੀਅਲ ਹੈ, ਅਸੀਂ ਇਹਨੂੰ ਵੀ ਕੱਟ ਲੈਂਦੇ ਆ, ਕਿਉਂਕਿ ਸਾਰੀ ਚੀਜ਼ਾਂ ਨੂੰ ਅਸੀਂ ਗ੍ਰਾਈਂਡ ਕਰਾਂਗੇ।
ਥੋੜਾ ਜਿਹਾ ਠੰਡਾ ਕਰਕੇ ਫਿਰ ਅਸੀਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। 1 ਘੰਟਾ ਹੋ ਗਿਆ ਤੇ ਸਾਰਾ ਸਮਾਨ ਸਾਡਾ ਠੰਡਾ ਹੋ ਗਿਆ ਤੇ ਅਸੀਂ ਇਹਨੂੰ ਹੁਣ ਗ੍ਰਾਈਂਡ ਕਰ ਲੈਂਦੇ ਹਾਂ। ਖੋਪੇ ਨੂੰ ਤੁਸੀਂ ਚਾਹੋ ਤੇ ਗ੍ਰਾਈਂਡ ਵੀ ਕਰ ਸਕਦੇ ਹੋ, ਤੁਸੀਂ ਚਾਹੋ ਤੇ ਇਹਨੂੰ ਕੱਦੂਕਸ਼ ਵੀ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈ। ਤੇ ਅਸੀਂ ਹੁਣ ਗ੍ਰਾਈਂਡ ਕਰ ਲੈਂਦੇ ਹਾਂ। ਤੇ ਆ ਅਸੀਂ ਮਿਸ਼ਰੀ ਲਈ ਸੀ ਧਾਗੇ ਵਾਲੀ ਤੇ ਅਸੀਂ ਉਹਨੂੰ ਵੀ ਗ੍ਰਾਈਂਡ ਕਰਕੇ ਰੱਖ ਲਿਆ ਹੈ। ਮੈਨੂੰ ਦਿਖਾਣਾ ਤੁਹਾਨੂੰ ਧਿਆਨ ਨਹੀਂ ਰਿਹਾ ਤੇ ਮੈਂ ਉਹਨੂੰ ਪਹਿਲਾਂ ਗ੍ਰਾਈਂਡ ਕਰ ਲਿਆ ਹੈ। ਤੇ ਆ ਧਾਗੇ ਵਾਲੀ ਮਿਸ਼ਰੀ ਤੇ ਇਹਨੂੰ ਅਸੀਂ ਮੈਂ ਗ੍ਰਾਈਂਡ ਕਰਕੇ ਰੱਖ ਲਿਆ ਹੈ। ਤੇ ਤੁਸੀਂ ਵੀ ਕੋਸ਼ਿਸ਼ ਇਹ ਕਰਿਓ ਕਿ ਧਾਗੇ ਵਾਲੀ ਮਿਸ਼ਰੀ ਵਿੱਚ ਹੀ ਪਾਇਓ ਇਹਦੇ, ਫਿਰ ਇਹ ਰੈਮਡੀ ਜਿਹੜੀ ਜ਼ਿਆਦਾ ਅਸਰਦਾਰ ਹੁੰਦੀ ਹੈ। ਆ ਜਿਹੜਾ ਦੁੱਧ ਸੀ ਅਸੀਂ ਵਿੱਚ ਪਾਇਆ ਸੀ, ਵੇਖੋ ਉਹਦਾ ਖੋਇਆ ਬਣ ਗਿਆ। ਤੇ ਤੁਸੀਂ ਇਹਨੂੰ ਕੋਈ ਕਿਸੇ ਵੀ ਮਿਠਾਈ ਦੇ ਵਿੱਚ ਯੂਜ਼ ਕਰ ਸਕਦੇ ਹੋ ਤੇ ਤੁਸੀਂ ਇਸ ਤਰ੍ਹਾਂ ਵੀ ਮਿੱਠਾ ਪਾ ਕੇ ਖਾ ਸਕਦੇ ਹੋ। ਵੇਖੋ ਪੂਰੀ ਖੋਏ ਵਾਲੀ ਫੋਮ ਵਿੱਚ ਆ ਗਿਆ। ਵੇਖੋ ਘਰੇਲੂ ਨੁਸਖਾ ਸਾਡਾ ਬਣ ਕੇ ਤਿਆਰ ਹੈ ਤੇ ਕਿੰਨਾ ਵਧੀਆ ਬਣਿਆ ਹੈ। ਸਾਰੇ ਸਮਾਨ ਨੂੰ ਮੈਂ ਮਿਕਸ ਕਰ ਦਿੱਤਾ ਗ੍ਰਾਈਂਡ ਕਰਕੇ, ਵਿੱਚ ਹੀ ਮੈਂ ਇਹਦੇ ਮਿਸ਼ਰੀ ਪਾ ਲਈ ਹੈ। ਬਸ ਤੁਸੀਂ ਇਸ ਤਰ੍ਹਾਂ ਰਾਤ ਨੂੰ ਗਰਮ ਦੁੱਧ ਦੇ ਨਾਲ ਇਸ ਤਰ੍ਹਾਂ 2 ਚਮਚ ਲੈਣੇ ਨੇ। ਚਾਹੇ ਤੁਸੀਂ ਦੁੱਧ ਦੇ ਵਿੱਚ ਮਿਲਾ ਕੇ ਪੀ ਲਓ, ਚਾਹੇ ਸੁੱਕਾ ਖਾ ਕੇ ਉੱਪਰ ਦਾ ਦੁੱਧ ਪੀ ਲਓ। ਇਹ ਬਹੁਤ ਹੀ ਵਧੀਆ ਰੈਮਡੀ ਹੈ, ਤੁਸੀਂ ਆਪਣੇ ਘਰ ਬਣਾ ਕੇ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ ਕੀਮਤੀ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ ਇੱਕ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਬਾਏ ਬਾਏ।